ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ YouTube ਚੈਨਲ ਦੇ ਵਿੱਚ। ਜੇਕਰ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਅਸੀਂ ਗੱਲ ਕਰਦੇ ਹਾਂ ਜੀ ਪੰਜਾਬ ਟ੍ਰਿਪਲ ਐਸ ਬੋਰਡ ਦੇ ਨਿਊ ਨੋਟੀਫਿਕੇਸ਼ਨ ਦੇ ਬਾਰੇ ਵਿੱਚ। ਆਓ ਜਾਣਦੇ ਹਾਂ ਇਹ ਨਿਊ ਨੋਟੀਫਿਕੇਸ਼ਨ ਕੀ ਹੈ। ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਜੀ, ਇਹ ਕਲਰਕ ਐਂਡ ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀਆਂ ਅਸਾਮੀਆਂ ਦਾ ਹੋਇਆ ਹੈ ਜੀ। ਇਹ ਬਹੁਤ ਹੀ ਜ਼ਰੂਰੀ ਨੋਟੀਫਿਕੇਸ਼ਨ ਹੈ ਟਾਈਪਿੰਗ ਟੈਸਟ ਸੰਬੰਧ ਦੇ ਵਿੱਚ। ਇਸ ਨੋਟੀਫਿਕੇਸ਼ਨ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਤੁਹਾਡਾ ਟਾਈਪਿੰਗ ਟੈਸਟ 24 ਅਗਸਤ ਤੋਂ 31 ਅਗਸਤ 2018 ਦੇ ਵਿੱਚ ਹੋਣਾ ਹੈ, ਉਸ ਦਾ ਤੁਸੀਂ ਐਡਮਿਟ ਕਾਰਡ 16 ਅਗਸਤ ਤੋਂ ਡਾਊਨਲੋਡ ਕਰ ਸਕਦੇ ਹੋ। ਜਿਹੜਾ ਇਹ ਪੰਜਾਬੀ ਅਤੇ ਇੰਗਲਿਸ਼ ਦਾ ਟਾਈਪਿੰਗ ਟੈਸਟ ਹੋਣਾ ਹੈ, ਇਹ ਕੰਪਿਊਟਰ ਦੇ ਇੱਕ ਟਾਈਪਿੰਗ ਸੌਫਟਵੇਅਰ ਦੇ ਉੱਤੇ ਲਿਆ ਜਾਵੇਗਾ, ਜਿਸ ਦਾ ਰਿਜ਼ਲਟ ਤੁਹਾਡੀ ਡਿਸਪਲੇ ਉੱਤੇ ਸ਼ੋ ਹੋ ਜਾਵੇਗਾ ਅਤੇ ਤੁਹਾਡੀਆਂ ਐਰਰਸ ਵੀ ਇਸ ਦੇ ਉੱਤੇ ਸ਼ੋ ਹੋਣਗੀਆਂ। ਜਿਹੜਾ ਪੰਜਾਬੀ ਦਾ ਟਾਈਪਿੰਗ ਟੈਸਟ ਹੈ, ਇਹ ਯੂਨੀਕੋਡ ਕੰਪਲੇਂਟ ਰਾਵੀ ਫੌਂਟ ਵਿੱਚ ਹੀ ਲਿਆ ਜਾਵੇਗਾ। ਜਿਹੜਾ ਟਾਈਪਿੰਗ ਦਾ ਟਾਈਮ ਹੈ ਜੀ, ਪੰਜਾਬੀ ਅਤੇ ਇੰਗਲਿਸ਼ ਦੋਵਾਂ ਦਾ 10-10 ਮਿੰਟ ਦਾ ਟਾਈਮ ਹੈ ਜੀ। ਇਹਨਾਂ ਦੇ ਵਿੱਚ 5 ਮਿੰਟ ਦਾ ਤੁਹਾਨੂੰ ਇੰਟਰਵਲ ਮਿਲੇਗਾ। ਅੱਗੇ ਹੈ ਜੀ ਇਹਦੀ ਜਿਹੜੀ ਗਰੋਥ ਸਪੀਡ ਹੈ ਜੀ, ਉਹ 30 ਵਰਡ ਪਰ ਮਿੰਟ ਦੀ ਰੱਖੀ ਗਈ ਹੈ ਅਤੇ ਜਿਹੜੇ ਆ ਮੈਕਸਿਮਮ 8% ਮਿਸਟੇਕ ਜਿਹੜੀਆਂ ਮਾਫ ਨੇ, ਯਾਨੀ ਕਿ 24 ਮਿਸਟੇਕ ਤੁਹਾਨੂੰ ਮਾਫ ਨੇ ਅਤੇ ਜਿਹੜੀ 92% ਐਕੂਰੈਂਸੀ ਹੋਣੀ ਚਾਹੀਦੀ ਹੈ, ਯਾਨੀ ਕਿ 276 ਵਰਡ ਤੁਹਾਡੇ ਸਹੀ ਹੋਣੇ ਚਾਹੀਦੇ ਹਨ। ਤੁਹਾਡੀ ਜਿਹੜੀ ਰੌਂਗ ਸਪੇਸ ਹੋਵੇਗੀ ਉਹਨੂੰ ਵੀ ਐਰਰ ਗਿਣਿਆ ਜਾਵੇਗਾ ਅਤੇ ਜਿਹੜੀ ਪੰਜਾਬੀ ਦੀ ਲੈਂਗੁਏਜ ਵਿੱਚ ਲਗਾ ਮਾਤਰਾ ਅਤੇ ਹਾਫ ਕਰੈਕਟਰ ਆਉਂਦੇ ਹਨ, ਉਹਨਾਂ ਨੂੰ ਪ੍ਰੋਪਰ ਪੋਜੀਸ਼ਨ 'ਤੇ ਲਾਉਣਾ ਹੋਵੇਗਾ, ਨਹੀਂ ਤਾਂ ਇਹ ਵੀ ਐਰਰ ਦੇ ਵਿੱਚ ਹੀ ਆਉਣਗੇ। ਕੀਬੋਰਡ ਦੇ ਉੱਤੇ ਜਿਹੜੇ ਕੁਝ ਕੀਸ ਵਾਧੂ ਹੋਣਗੇ, ਜਿਹੜੇ ਤੁਹਾਡੇ ਟਾਈਪਿੰਗ ਵਿੱਚ ਨਹੀਂ ਵਰਤੇ ਜਾਣਗੇ, ਉਹ ਉੱਥੇ ਨਹੀਂ ਚੱਲਣਗੇ। ਟਾਈਪਿੰਗ ਟੈਸਟ ਦਾ ਜਿਹੜਾ ਮੌਕ ਟੈਸਟ ਹੈ ਜੀ, ਉਹ ਵੈਬਸਾਈਟ ਦੇ ਉੱਤੇ 10 ਦਿਨ ਅਪਰੋਕਸੀਮੇਟਲੀ ਪਹਿਲਾਂ ਹੀ ਦਿੱਤਾ ਜਾਵੇਗਾ, ਜਿਸ ਤੋਂ ਵੇਖ ਕੇ ਤੁਸੀਂ ਆਪਣੇ ਟਾਈਪਿੰਗ ਟੈਸਟ ਦਾ ਅੰਦਾਜ਼ਾ ਲਗਾ ਸਕਦੇ ਹੋ। ਟਾਈਪਿੰਗ ਟੈਸਟ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਯੂਜ਼ਰ ਆਈਡੀ ਅਤੇ ਪਾਸਵਰਡ ਮਿਲੇਗਾ। ਟਾਈਪਿੰਗ ਟੈਸਟ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਡੀ ਕੰਪਿਊਟਰ ਸਕਰੀਨ ਦੇ ਉੱਤੇ ਕੁਝ ਇੰਸਟਰਕਸ਼ਨ ਆਉਣਗੀਆਂ, ਜਿਨ੍ਹਾਂ ਨੂੰ ਤੁਹਾਨੂੰ ਫੋਲੋ ਕਰਨਾ ਜ਼ਰੂਰੀ ਹੋਵੇਗਾ। ਜਿਹੜਾ ਤੁਹਾਡੇ ਐਡਮਿਟ ਕਾਰਡ ਉੱਤੇ ਟਾਈਮ ਦਿੱਤਾ ਜਾਵੇਗਾ, ਤੁਹਾਨੂੰ ਉਸ ਸਮੇਂ ਹੀ ਪਹੁੰਚਣਾ ਹੋਵੇਗਾ। ਜੇਕਰ ਤੁਸੀਂ ਉਸ ਨੂੰ ਮਿਸ ਕਰਦੇ ਹੋ ਤਾਂ ਤੁਹਾਡਾ ਟਾਈਪਿੰਗ ਟੈਸਟ ਨਹੀਂ ਲਿਆ ਜਾਵੇਗਾ। ਅਤੇ ਜਿਹੜਾ ਇਸ ਦਾ ਫਾਈਨਲ ਰਿਜ਼ਲਟ ਹੈ ਜੀ, ਉਹ ਵਿਦਿਨ 1 ਵੀਕ ਦੇ ਵਿੱਚ ਸਾਰਾ ਕਨਕਲੂਜਨ ਕਰਕੇ ਆ ਜਾਵੇਗਾ। 5 ਕਰੈਕਟਰ ਨੂੰ ਇੱਕ ਵਰਡ ਮੰਨਿਆ ਜਾਵੇਗਾ। ਜੇਕਰ ਤੁਹਾਡੇ ਪੰਜਾਬੀ ਅਤੇ ਇੰਗਲਿਸ਼ ਟਾਈਪਿੰਗ ਟੈਸਟ ਦੇ ਵਿੱਚ ਕੋਈ ਅਜਿਹਾ ਵਰਡ ਤੁਸੀਂ ਟਾਈਪ ਕਰਦੇ ਹੋ ਜਿਹੜਾ ਉਸ ਦੇ ਪੈਰੇ ਵਿੱਚ ਨਾ ਹੋਵੇ, ਤਾਂ ਉਸ ਨੂੰ ਵੀ ਇੱਕ ਵੱਡੀ ਮਿਸਟੇਕ ਮੰਨਿਆ ਜਾਵੇਗਾ। ਜਦੋਂ ਤੁਸੀਂ 80% ਟਾਈਪਿੰਗ ਕਰ ਲੈਂਦੇ ਹੋ ਤਾਂ ਤੁਹਾਨੂੰ ਅਗਲੀਆਂ ਲਾਈਨਾਂ ਉੱਤੇ ਜਾਣ ਦੇ ਲਈ ਡਾਊਨ ਐਰੋ ਕੀ ਜਾਂ ਐਂਟਰ ਕੀ ਦਾ ਇਸਤੇਮਾਲ ਕਰਨਾ ਪਵੇਗਾ ਅਤੇ ਜਿਹੜੀਆਂ ਸਪੇਸਿਸ, ਨੰਬਰ, ਲੈਟਰ ਅਤੇ ਪੰਚੁਏਸ਼ਨ ਅਤੇ ਐਂਟਰ ਕੀ ਜਿਹੜੇ ਆ, ਇਹ ਤੁਹਾਡੇ ਜਿਹੜੇ ਆ ਕਾਊਂਟ ਦੇ ਗਰੋਥ ਸਪੀਡ ਦੇ ਵਿੱਚ ਕਾਊਂਟ ਹੋਣਗੇ। ਅਤੇ ਪਰ ਜਿਹੜੀਆਂ ਜਿੱਦਾਂ ਐਕਸਟਰਾ ਸਪੇਸ ਹੋ ਗਿਆ, ਐਕਸਟਰਾ ਐਂਟਰ ਕੀ ਹੋ ਗਿਆ ਅਤੇ ਫੰਕਸ਼ਨ ਕੀ ਹੋ ਗਿਆ, ਜਿਵੇਂ ਕਿ ਸ਼ਿਫਟ, ਅਲਰਟ ਅਤੇ ਬੈਕ ਸਪੇਸ, ਇਹ ਤੁਹਾਡੇ ਕਿਸੇ ਵੀ ਸਪੀਡ ਜਾਂ ਟਾਈਪਿੰਗ ਟੈਸਟ ਦੇ ਵਿੱਚ ਕਾਊਂਟ ਨਹੀਂ ਹੋਣਗੇ। ਜਿਹੜੇ ਪੰਜਾਬੀ ਦੇ ਵੋਵਲਸ ਕੀ ਆ, ਮਾਤਰਾ ਹਨ ਅੱਧਕ, ਬਿੰਦੀ, ਟਿੱਪੀ, ਹਾਫ ਕਰੈਕਟਰ ਅਤੇ ਬਿੰਦੀ ਕਰੈਕਟਰ, ਜਿਵੇਂ ਸੱਸੇ ਪੈਰ 'ਚ ਬਿੰਦੀ, ਖੱਖੇ ਪੈਰ 'ਚ ਬਿੰਦੀ, ਗੱਗੇ ਪੈਰ 'ਚ ਬਿੰਦੀ, ਐਕਸਟਰਾ, ਇਹ ਜਿਹੜੇ ਆ ਸਿੰਗਲ ਕਰੈਕਟਰ ਦੇ ਵਿੱਚ ਆਉਣਗੇ। ਜਿਵੇਂ ਉਦਾਹਰਨ ਦੇ ਤੌਰ ਦੇ ਉੱਤੇ ਆਸਰਾ, ਐੜੇ ਨੂੰ ਕੰਨਾ, ਇੱਕ ਕਰੈਕਟਰ ਹੋ ਗਿਆ ਸੱਸਾ, ਰਾਰਾ ਅਤੇ ਕੰਨਾ, ਇਹ ਜੀ 4 ਕਰੈਕਟਰ ਹੋ ਜਾਂਦੇ ਹਨ। ਜਿਨ੍ਹਾਂ ਦੇ ਨਾਲ ਲਗਾ ਮਾਤਰਾ ਪਹਿਲਾਂ ਹੀ ਲੱਗੀਆਂ ਹੋਣਗੀਆਂ, ਉਹ ਤੁਹਾਡੇ ਸਿੰਗਲ ਕਰੈਕਟਰ ਹੀ ਹੋਣਗੇ ਅਤੇ ਜਿਨ੍ਹਾਂ ਦੇ ਨਾਲ ਲਗਾ ਮਾਤਰਾ ਬਾਅਦ ਵਿੱਚ ਆਵੇਗੀ, ਉਸ ਨੂੰ 2 ਕਰੈਕਟਰ ਦੇ ਵਿੱਚ ਹੀ ਗਿਣਿਆ ਜਾਵੇਗਾ। ਜਿਵੇਂ ਊੜੇ ਨੂੰ ਔਂਕੜ ਹੈ ਅਤੇ ਜੇਕਰ ਤੁਸੀਂ ਇਕੱਲਾ ਊੜਾ ਪਾ ਕੇ ਬਾਅਦ ਵਿੱਚ ਔਂਕੜ ਪਾਉਂਦੇ ਹੋ ਤਾਂ ਇਹ ਤੁਹਾਡਾ ਗਲਤ ਹੋਵੇਗਾ। ਇਸੇ ਤਰ੍ਹਾਂ ਹੀ ਬਾਕੀ ਕਰੈਕਟਰਸ ਹਨ ਜਿਹੜੇ ਕਿ ਤੁਹਾਡੀ ਸਕਰੀਨ ਦੇ ਉੱਤੇ ਦਿਸ ਰਹੇ ਹਨ।
ਤੁਸੀਂ ਇਹਨਾਂ ਨੂੰ ਵੇਖ ਸਕਦੇ ਹੋ ਜਾਂ ਨੋਟੀਫਿਕੇਸ਼ਨ ਵਿੱਚ ਵੀ ਇਸ ਨੂੰ ਵੇਖ ਸਕਦੇ ਹੋ। ਜਿਹੜੀਆਂ ਤੁਹਾਡੀਆਂ ਫੁੱਲ ਮਿਸਟੇਕ ਹੋਣਗੀਆਂ ਉਹ ਇਸ ਤਰ੍ਹਾਂ ਹੋਣਗੀਆਂ ਕਿ ਜੇਕਰ ਤੁਸੀਂ ਕੋਈ ਵਰਡ ਲਿਖਦੇ ਹੋ ਤਾਂ ਉਸ ਦੇ ਵਿੱਚ ਕੋਈ ਅੱਖਰ ਕਰੈਕਟਰ ਛੁੱਟ ਜਾਂਦਾ ਹੈ ਤਾਂ ਉਹ ਤੁਹਾਡੀ ਫੁੱਲ ਮਿਸਟੇਕ ਗਿਣੀ ਜਾਵੇਗੀ। ਅਤੇ ਜੇਕਰ ਤੁਸੀਂ ਕੋਈ ਰੋਂਗ ਵਰਡ ਟਾਈਪ ਕਰਦੇ ਹੋ ਜਿਹੜਾ ਕਿ ਪਹਿਰੇ ਦੇ ਵਿੱਚ ਨਹੀਂ ਹੋਵੇਗਾ ਉਹ ਵੀ ਰੋਂਗ ਹੀ ਗਿਣਿਆ ਜਾਵੇਗਾ। ਜਿਹੜੀਆਂ ਕਿ ਹਾਫ ਮਿਸਟੇਕ ਹੋਣਗੀਆਂ ਉਹ ਸਪੇਸਿੰਗ ਐਰਰ ਹੋਣਗੀਆਂ। ਜੇਕਰ ਤੁਸੀਂ 10 ਮਿੰਟ ਦੇ ਵਿੱਚ 298 ਵਰਡ ਟਾਈਪ ਕਰਦੇ ਹੋ ਤਾਂ ਤੁਹਾਡੀ ਗ੍ਰੋਥ ਸਪੀਡ ਜਿਹੜੀ ਆ ਉਹ 29 ਹੋਵੇਗੀ, ਨਾ ਕਿ 29.8 ਹੋਵੇਗੀ। ਜਿਹੜੇ ਵੀ ਤੁਸੀਂ ਐਕਸਟਰਾ ਵਰਡ ਟਾਈਪ ਕੀਤੇ ਹੋਣਗੇ ਉਹਨਾਂ ਨੂੰ ਗ੍ਰੋਥ ਸਪੀਡ ਦੇ ਵਿੱਚ ਇਨਕਲੂਡ ਨਹੀਂ ਕੀਤਾ ਜਾਵੇਗਾ। ਬਾਕੀ ਤੁਸੀਂ ਦੋਸਤੋ ਵਧੇਰੇ ਜਾਣਕਾਰੀ ਲਈ punjabssboard.gov.in ਤੇ ਉੱਤੇ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਫੁੱਲ ਨੋਟੀਫਿਕੇਸ਼ਨ ਨੂੰ ਖੁਦ ਰੀਡ ਕਰ ਸਕਦੇ ਹੋ। ਹੋਰ ਵਧੇਰੇ ਰਾਵੀ ਫੌਂਟ ਦੇ ਬਾਰੇ ਜਾਣਕਾਰੀ ਦੇ ਲਈ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਮੈਸੇਜ ਕਰ ਸਕਦੇ ਹੋ। ਇਸ ਦੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।